ਲੱਗ ਗਈ। ਹੈਂ ਲਓ ਜੀ, ਅੰਮਾ ਜੀ ਕੱਲ੍ਹ ਦੇ ਹੈ ਨਹੀਂ। ਚਲੋ ਜੀ, ਅਸੀਂ ਰਹੇ ਹੱਥ ਨੂੰ ਧੋ ਕੇ ਇਹਨਾਂ ਦੇ ਵਾਪਸ ਆ ਗਏ, ਕਿਉਂਕਿ ਰਿਸ਼ਤਾ ਉੱਥੇ ਸੈੱਕ ਹੋਣ ਲੱਗੀ ਸੀ। ਸਾਰੇ ਘਰ ਇਹਨਾਂ ਹੱਥ ਨਾਲ ਨਿਬੜੀ, ਹੁਣ ਜਾ ਕੇ ਧੋ ਕੇ ਆਈ ਹਾਂ। ਤੇਰਾ ਸ਼ੁਕਰ ਹੈ ਕਿ ਮੈਂ ਜਿਹੜਾ ਡਿੱਗਣ ਤੋਂ ਬਚ ਗਈ। ਤੁਸੀਂ ਚੱਲੇ ਕਿ ਪੂਰੇ ਸਾਰੇ ਮਿੱਟੀ ਨਾਲ ਚਲੇ ਗਏ? ਕੀ ਹੋਇਆ? ਮੈਂ ਕਹਿੰਦੇ ਰੀਮੀ ਚੱਲੇ, ਮਿੱਟੀ ਨਾਲ ਸਾਰੇ ਕੂੜੇ ਕੂੜੇ ਓਏ, ਮਿੱਟੀ ਅੰਦਰ ਕਿੰਨੀ ਆਈ ਪਈ ਆ, ਪੱਤੇ ਪੁੱਤੇ ਉੱਡ ਗਏ। ਜਿਹੜਾ ਸਾਸ ਬਾਸ ਸੀ ਉਹ ਵੀ ਮੈਂ ਅੰਦਰ ਰੱਖ ਲਿਆ ਸੀ, ਸਿਰਫ ਲੱਕੜ ਟਕਣਾ ਹੀ ਰਹਿ ਗਈ ਸੀ, ਚਾਰ ਪੰਜ ਬਾਰ ਪਈਆਂ ਰਹਿ ਗਈਆਂ ਸੀ। ਕੋਈ ਪਤਾ ਹੀ ਨਹੀਂ ਸੀਗਾ ਕਿ ਬਾਰਿਸ਼ ਹੋਈ ਹੈ, ਇੱਕਦਮ ਅਚਾਨਕ ਬਾਰਿਸ਼। ਸਿਲੰਡਰ 'ਚ ਵੇਖ ਗੈਸ ਅਗਰ ਥੋੜ੍ਹਾ ਬਹੁਤ ਹੈ ਤਾਂ, ਰੋਟੀ ਉਹਦੇ ਬਣਾ ਲੈ ਨਹੀਂ ਹੈ ਤਾਂ ਫਿਰ, ਅਗਰ ਲੱਕੜਾਂ ਹੁਣ ਵਿਲ ਗਈਆਂ। ਓਹੋ ਸੱਚ, ਸਾਨੂੰ ਤਾਂ ਮੋਟਰ ਦਾ ਯਾਦ ਹੀ ਨਹੀਂ ਰਿਹਾ, ਮੋਟਰ 'ਤੇ ਵੀ ਕੁਛ ਨਹੀਂ ਦਿੱਤਾ। ਇਮਰਾਨ, ਮੋਟਰ ਵੀ ਆਪਾਂ ਨਹੀਂ ਟੱਕੀ। ਕੀ ਹੋਇਆ, ਕੀ ਹੁਣ ਕਿਉਂ ਰੋਣ ਲੱਗ ਗਈ? ਹੈਂ ਲਓ ਜੀ, ਅੰਮਾ ਜੀ ਕੱਲ੍ਹ ਦੇ ਹੈ ਨਹੀਂ। ਅਤੇ ਬੇਗਮ ਜਿਹੜੀ ਨਾ ਇਕੱਲਾ ਇਕੱਲਾ ਘਰ ਮਹਿਸੂਸ ਕਰਦੀ ਵੀ, ਮੈਨੂੰ ਅੱਗੇ ਵੀ ਕਹਿੰਦੀ ਸੀ ਆਪਣਾ ਘਰ ਜਿਹੜਾ ਨਾ ਮਾਂ ਨਾਲ ਰੌਣਾ ਕੌਂਦੀ, ਅਤੇ ਅੰਮਾ ਜੀ ਚਲੇ ਗਏ ਕੱਲ੍ਹ। ਕੋਈ ਨਹੀਂ, ਅੰਮਾ ਜੀ ਨੂੰ ਜਾ ਕੇ ਆਪਾਂ ਲੈ ਆਵਾਂਗੇ ਹਫ਼ਤੇ ਬਾਅਦ, ਠੀਕ ਹੈ ਨਾ? ਪਰੇਸ਼ਾਨ ਨਹੀਂ ਹੋਣਾ। ਚੱਲ ਆ ਤੈਨੂੰ ਬਾਰਿਸ਼ ਦਿਖਾਵਾਂ, ਇਹ ਦੇਖ ਕਿੰਨੀ ਸੋਹਣੀ ਬਾਰਿਸ਼ ਹੋ ਰਹੀ। ਅੱਗੋਂ ਆਪਾਂ ਜਿਹੜਾ ਲਿਪਾਈ ਕੀਤੀ ਸੀ ਸਾਰੀ ਖਤਮ ਹੋ ਗਈ ਆ, ਵੇਖ ਥੱਲੇ ਪੁੱਜ ਜ਼ਮੀਨ ਨਿਕਲਦੀ ਆਉਂਦੀ। ਹੈਂ ਹੱਸ ਜਾ ਹੁਣ, ਚੱਲ ਹੱਸ ਕੇ ਵਿਖਾ, ਹੱਸ ਜਾ। ਹਾਂ ਰੋਈ ਦਾ ਨਹੀਂ ਹੁੰਦਾ ਕਮਲੀ, ਰੋਣ ਨਾਲ ਬੰਦਾ ਕਮਜ਼ੋਰ ਹੁੰਦਾ, ਅਤੇ ਕਮਜ਼ੋਰੀ ਕਦੀ ਵੀ ਜ਼ਾਹਿਰ ਨਹੀਂ ਕਰੀਦੀ, ਠੀਕ ਹੈ ਨਾ?
ਮੁਕੱਦਸ ਇਹ ਕੀ ਕਰ ਰਹੀ? ਗੈਸ ਤਾਂ ਚੈੱਕ ਕਰ ਰਹੀ ਕਿ ਕਿੰਨਾ ਕੁ ਰਹਿ ਸਕਦਾ, ਨਾਸ਼ਤਾ ਪੱਕ ਸਕਦਾ ਜਾਂ ਨਹੀਂ, ਕਿਹੜੀ ਚੀਜ਼ ਗਰਮ। ਨਹੀਂ ਜਿੰਨੀ ਜਿਹੜੀ ਚੀਜ਼ ਪੱਕ ਗਈ ਪੱਕ ਗਈ, ਬਾਕੀ ਨਹੀਂ ਨਾ। ਜੇ ਤੰਦੂਰ ਦੀ ਰੋਟੀ ਮਸ਼ਾਲਾ ਹੀ ਬਹੁਤ ਸਾਰੀ ਪਈਆਂ ਇਹਨਾਂ ਦੇ ਘੇ ਵਿੱਚ ਵੀ ਲੱਗਾ ਹੋਇਆ ਸੀ। ਤਿੰਨ ਚਾਰ ਆਂਟੀ ਕਹਿ ਰਹੀ ਸੀ ਘੇ ਵਿੱਚ ਵੀ ਮੈਂ ਲਾਇਆ, ਹਿਸਾਬ ਦਾ ਲਾਈ ਜ਼ਿਆਦਾ ਆਇਆ, ਖਾਣ ਨੂੰ ਦਿਲ ਨਹੀਂ ਕਰਦਾ। ਪੰਜ ਰੋਟੀ ਵੀ ਨਹੀਂ, ਬਥੇਰੀਆਂ ਆਪਾਂ ਨੂੰ ਸ਼ਾਮ ਤੱਕ ਮੁੱਕਦੀਆਂ ਨਹੀਂ। ਇੱਕ ਆ ਛੇ ਤੁਹਾਨੂੰ ਪਤਾ ਕੀ ਹੋਇਆ ਕਿ ਸੋਚੋ ਪਹਿਲਾਂ ਇੱਕ ਵਾਰੀ ਕੀ ਹੋਇਆ ਵਾ, ਕਿਉਂਕਿ ਨਾ ਜਿਹੜਾ ਸਾਡਾ ਸਿਲੰਡਰ ਆ, ਮੈਂ ਤਾਂ ਕਹਿ ਜਿਹੜਾ ਇਹ ਭਾਬੀ ਹੋਣਾਂ ਦਾ 2 ਮਹੀਨੇ ਤੋਂ ਅਸੀਂ ਸਿਲੰਡਰ ਸਾਡੇ ਘਰ ਹੀ ਪਿਆ ਵਾ ਅਤੇ ਇਸਤੇਮਾਲ ਵੀ ਕਰ ਰਹੇ, ਅਤੇ ਪਤਾ ਹੀ ਨਹੀਂ ਕਿ ਗੈਸ ਇੰਨੀ ਕੁ ਰਹਿ ਗਈ ਆ। ਹੁਣ ਜਿਹੜਾ ਮੈਂ ਤਾਂ ਕਹਿ ਸੀ ਨਾਸ਼ਤਾ ਵੀ ਜਿਹੜਾ ਨਾ ਬਣ ਜਾਊਗਾ, ਪਰ ਨਾਸ਼ਤਾ ਵੀ ਚਾਹ ਹੀ ਦੇਖੋ ਸਾਡੇ ਹੱਥ ਵਿੱਚ ਚਾਹ ਨਹੀਂ ਕੁੱਕੀ, ਹਰੇ ਤੱਕ ਦੇਖੋ ਚਾਹ ਨਹੀਂ ਕੁੱਕੀ, ਐਂ ਮਦਮ ਵੀ ਹੈਗੀ ਯਾਰ। ਇਸ ਕਰਕੇ ਨਾ ਹੁਣ ਕੋਈ ਸੁੱਕੀਆਂ ਜਿਹੀਆਂ ਲੱਕੜਾਂ ਲੱਭਦੇ, ਮੈਂ ਕਿਹਾ ਚਾਹ ਤਾਂ ਹੁਣ ਜਿੱਦਾਂ ਹੌਲੀ ਹੌਲੀ ਇਹ ਤਾਂ ਪੱਕਦੀ ਰਹੂਗੀ, ਉਨੀ ਦੇਰ 'ਚ ਇਹਨਾਂ ਕੋਈ ਸੁੱਕੀਆਂ ਲੱਕੜਾਂ ਉਬਾਲ ਕੇ ਅਤੇ ਮੈਨੂੰ ਸੁੱਕੀਆਂ ਨੂੰ ਚੋਪਾ ਲਾਉਣ। ਓਏ ਛੱਡ ਛੱਡ ਜਾਣ ਮੁਕਦਸ, ਪਰ ਇਹਨੂੰ ਮੈਂ ਚੱਕਦਾ, ਤੇਰਾ ਵਜ਼ਨ ਚਾਹ ਵਜ਼ਨੀ ਚਰਖਾ ਇੱਧਰੋਂ ਵਜ਼ਨ ਆ ਇੱਧਰੋਂ ਹੋਲਾ। ਅਲਹਮਦੁਲਿਲਾ ਜੀ ਅੱਗ ਤੇ ਬਲ ਗਈ, ਪਰ ਹਜੇ ਤੱਕ ਮੇਰੀ ਜਿਹੜੀ ਚਾਹ ਨਾ ਉਹ ਨੀ ਪੱਕੀ, ਬਲਦ ਤੱਕ ਨੀ ਆਇਆ ਜੀ। ਸਾਡੇ ਡਾਲਡੇ ਘੇ ਦਾ ਡੱਬਾ ਜਿਹੜਾ ਉਹ ਵੀ ਨਿਕਲ ਸ਼ੁਕਰ ਖੁੱਲ ਜਾਂਦਾ, ਪਰ ਤੰਗ ਕਰਕੇ ਖੁੱਲਦਾ। ਬਿਸਮਿਲ੍ਲਾ ਰਹਿਮਾਨ ਰਹੀਮ, ਬਿਸਮਿਲ੍ਲਾ ਰਹਿਮ ਰੋਟੀ। ਹਾਂਜੀ ਤਿਆਰ ਹੋ ਗਈ ਰੋਟੀ, ਚਲੋ ਫਿਰ ਤਿਆਰ ਕਰੋ, ਸਾਲਣ ਵੀ ਗਰਮ ਕਰ ਬੁਝਾ ਦੇਣ।
ਮਾਸ਼ਾਅੱਲਾ ਜੀ, ਨਾਸ਼ਤਾ ਵੀ ਜਿਹੜਾ ਸਾਡਾ ਤਿਆਰ ਹੋ ਗਿਆ ਔਰ ਅਸੀਂ ਸਟਾਰਟ ਵੀ ਕਰ ਦਿੱਤਾ ਖਾਣਾ ਪੀਣਾ। ਅਤੇ ਮਾਸ਼ਾਅੱਲਾ ਬਾਰਿਸ਼ ਜਿਹੜੀ ਨਾ ਵੀ ਰੁਕ ਗਈ ਹੈ ਅਤੇ ਹੁਣ ਨਾ ਅੰਮ੍ਰਿਤਸਰ ਠੰਡੀ ਹਵਾ ਜੀ ਫਿਰਨ ਦੇ ਇਹਨਾਂ ਨੇ ਜਗ੍ਹਾ ਜਿਹੜੀ ਸਾਡੀ ਆ ਸੇਨ ਦੀ ਉਹ ਖੁਸ਼ਕ ਹੋ ਜਾਏਗੀ, ਕਿਉਂਕਿ ਜਿਹੜੀ ਤਿਲਕਣ ਬਣੀ ਹੈ ਨਾ ਉਹ ਖਤਮ ਹੋ ਜਾਏਗੀ। ਲਓ ਜੀ, ਬਾਰਿਸ਼ ਤਾਂ ਰੁਕ ਗਈ ਹੈ ਪਰ ਸਾਡਾ ਜਿਹੜਾ ਬੂਟਾ ਨਾ ਇਹ ਥੋੜ੍ਹਾ ਟੇਢਾ ਜਿਹਾ ਹੋ ਗਿਆ। ਇਹ ਮਾਸ਼ਾਅੱਲਾ ਜੀ ਮੌਸਮ ਜਿਹੜਾ ਨਾ ਬਹੁਤ ਠੰਡਾ ਹੋ ਗਿਆ, ਖੂਬਸੂਰਤ ਹੋ ਗਿਆ ਮਾਸ਼ਾਅੱਲਾ, ਠੰਡਾ ਠੰਡਾ ਠੰਡੀ ਹਵਾ ਜੀ ਕਿ ਨਾ ਗਰਮੀ ਪਹਿਲੇ ਬਹੁਤ ਜ਼ਿਆਦਾ ਹੋਈ ਸੀ, ਹੁਣ ਤਾਂ ਮਾਸ਼ਾਅੱਲਾ ਵੀ ਗਰਮੀ ਹੁਣ ਮਹਿਸੂਸ ਹੁੰਦੀ ਜੀ, ਲੱਗਦਾ ਗਰਮੀ ਨੂੰ ਠੰਡ ਨੇ ਛੱਕਾ ਮਾਰ ਦਿੱਤਾ। ਅਤੇ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਾਂਗੇ ਅਤੇ ਉਮੀਦ ਕਰਦੇ ਮੇਰੇ ਭੈਣ ਭਾਈਆਂ ਨੂੰ ਸਾਡਾ ਅੱਜ ਦਾ ਵਲੌਗ ਪਸੰਦ ਆਏਗਾ ਤਾਂ ਸਾਡੇ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਆਪਣੀ ਫੈਮਿਲੀ ਨੂੰ ਸ਼ੇਅਰ ਕਰੋ। ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ ਅਤੇ ਆਪਣਾ ਔਰ ਆਪਣੀ ਫੈਮਿਲੀ ਦਾ ਬਹੁਤ ਜ਼ਿਆਦਾ ਖਿਆਲ ਰੱਖਿਓ। ਅੱਲਾ ਹਾਫਿਜ਼।